ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਕੁਲਵਿੰਦਰ ਸਿੰਘ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ ਤੁਹਾਡੇ ਲਈ ਇਸ ਵੇਲੇ ਦਾ ਇੱਕ ਵੱਡਾ ਅਤੇ ਖਾਸ ਅਪਡੇਟ ਲੈ ਕੇ। ਇਸ ਲਈ ਸਾਰੇ ਦੋਸਤਾਂ ਨੂੰ ਰਿਕੁਐਸਟ ਹੈ ਵੀਡੀਓ ਅਖੀਰ ਤੱਕ ਜ਼ਰੂਰ ਦੇਖਣ, ਅਤੇ ਜਿਹੜੇ ਦੋਸਤ ਨਵੇਂ ਨੇ ਉਹ ਚੈਨਲ ਨੂੰ ਹੁਣੇ ਸਬਸਕ੍ਰਾਈਬ ਅਤੇ ਨੋਟੀਫਿਕੇਸ਼ਨ ਬੈਲ ਜ਼ਰੂਰ ਔਨ ਕਰ ਲਓ ਤਾਂ ਕਿ ਇੰਡਸਟਰੀ ਦਾ ਹਰ ਇੱਕ ਅਪਡੇਟ ਤੁਹਾਡੇ ਤੱਕ ਪਹੁੰਚੇ ਸਭ ਤੋਂ ਪਹਿਲਾਂ। ਸੋ ਬਿਨਾਂ ਤੁਹਾਡਾ ਜ਼ਿਆਦਾ ਸਮਾਂ ਲਏ ਆਓ ਤੁਹਾਨੂੰ ਲੈ ਚੱਲਦੇ ਹਾਂ ਅੱਜ ਦੇ ਉਸ ਖਾਸ ਅਪਡੇਟ ਵੱਲ, ਜਿਸ ਦੇ ਵਿੱਚ ਪਹਿਲਾਂ ਪ੍ਰੇਮ ਢਿੱਲੋਂ ਵੱਲੋਂ ਇੱਕ ਰਿਪਲਾਈ ਕੀਤਾ ਗਿਆ ਕਿਸੇ ਨੂੰ, ਜਿਸ ਤੋਂ ਬਾਅਦ ਸਿੱਧੂ ਮੂਸੇਵਾਲਾ ਅਤੇ ਦਾ ਕਿੱਡ ਵੀ ਇਸ ਦੇ ਵਿੱਚ ਸ਼ਾਮਲ ਹੋ ਗਏ। ਪੂਰਾ ਮਸਲਾ ਕੀ ਹੈ ਆਓ ਤੁਹਾਨੂੰ ਦੱਸਦੇ ਹਾਂ ਦੋਸਤੋ। ਦਰਅਸਲ ਅੱਜ ਪ੍ਰੇਮ ਢਿੱਲੋਂ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ 'ਤੇ ਇੱਕ ਪੋਸਟ ਸ਼ੇਅਰ ਕੀਤੀ ਜਿਸ ਦੀ ਕੈਪਸ਼ਨ ਦੇਖਦੇ ਹੀ ਦੇਖਦੇ ਕਾਫੀ ਜ਼ਿਆਦਾ ਵਾਇਰਲ ਹੋ ਗਈ ਅਤੇ ਚਰਚਾ ਦਾ ਵਿਸ਼ਾ ਹੋ ਗਿਆ, ਕਿਉਂਕਿ ਆਪਣੇ ਆਪ ਦੇ ਵਿੱਚ ਪ੍ਰੇਮ ਢਿੱਲੋਂ ਵੱਲੋਂ ਕੀਤੀ ਗਈ ਇਹ ਰਿਪਲਾਈ ਦੀ ਕੈਪਸ਼ਨ ਕਾਫੀ ਜ਼ਿਆਦਾ ਗਰਮ ਅਤੇ ਗੁੱਸੇ ਦੇ ਵਿੱਚ ਕੀਤੀ ਗਈ ਲੱਗਦੀ ਸੀ। ਪੂਰੀ ਤੁਹਾਨੂੰ ਕੈਪਸ਼ਨ ਪੜ੍ਹ ਕੇ ਸੁਣਾਉਂਦੇ ਹਾਂ ਕਿ ਪ੍ਰੇਮ ਢਿੱਲੋਂ ਨੇ ਆਪਣੀ ਫੋਟੋ ਦੇ ਥੱਲੇ ਕੈਪਸ਼ਨ ਦੇ ਵਿੱਚ ਕੀ ਲਿਖਿਆ ਆਪਣੀ ਲੇਟੈਸਟ ਪੋਸਟ ਦੇ ਵਿੱਚ। ਦੋਸਤੋ ਪ੍ਰੇਮ ਢਿੱਲੋਂ ਲਿਖਦੇ ਨੇ, ਗਾਉਣ ਲੱਗੇ ਗੁਜ਼ਾਰੇ ਨੂੰ ਦੱਸ ਦਿਆ ਸ਼ੌਂਕ ਨਹੀਂ, ਰੀਸਾਂ ਕਰਨ ਸਾਡੀਆਂ ਅਤੇ ਸਾਨੂੰ ਕਹਿਣ ਰੌਂਗ ਨਹੀਂ, ਮੁਕਾ ਟਾਈਮ ਆਪਦਾ ਸਾਡਾ ਦੱਸਣ ਫਿਊਚਰ ਨਹੀਂ, ਕਮਾਈ ਖਾਣ ਬੁੜੀਆਂ ਦੀ ਸਾਲੇ ਬਣਦੇ ਆ ਪ੍ਰੋਡਿਊਸਰ ਨਹੀਂ। ਅਤੇ ਇਸ ਦੇ ਨਾਲ ਹੀ ਕੁਝ ਅਜਿਹੇ ਹੈਸ਼ਟੈਗ ਵੀ ਪ੍ਰੇਮ ਢਿੱਲੋਂ ਵੱਲੋਂ ਲਗਾਏ ਗਏ ਜੋ ਕਿ ਆਪਣੇ ਆਪ ਦੇ ਵਿੱਚ ਕਿਤੇ ਨਾ ਕਿਤੇ ਇਸ ਪੋਸਟ ਦੇ ਨਾਲ ਮੇਲ ਖਾਂਦੇ ਨੇ, ਕਿਉਂਕਿ ਇਸ ਪੋਸਟ ਦੇ ਥੱਲੇ ਜੋ ਹੈਸ਼ਟੈਗ ਲਗਾਏ ਗਏ ਉਹ ਵੀ ਆਪਣੇ ਆਪ ਦੇ ਵਿੱਚ ਰਿਪਲਾਈ ਹੀ ਜਾਪਦੇ ਨੇ। ਪਹਿਲੇ ਹੈਸ਼ਟੈਗ ਦੇ ਵਿੱਚ ਪ੍ਰੇਮ ਢਿੱਲੋਂ ਨੇ ਲਿਖਿਆ ਹੈਸ਼ਟੈਗ ਬੈਕਸਟੈਬਰਸ, ਦੂਜਾ ਹੈਸ਼ਟੈਗ ਲਗਾਉਂਦੇ ਹੋਏ ਪ੍ਰੇਮ ਢਿੱਲੋਂ ਨੇ ਲਿਖਿਆ ਹੈਸ਼ਟੈਗ ਰੋਟੀ ਖਾਓ ਰੋਟੀ, ਅਤੇ ਤੀਜਾ ਜੋ ਹੈਸ਼ਟੈਗ ਪ੍ਰੇਮ ਢਿੱਲੋਂ ਵੱਲੋਂ ਲਗਾਇਆ ਗਿਆ ਉਸ ਦੇ ਵਿੱਚ ਪ੍ਰੇਮ ਢਿੱਲੋਂ ਨੇ ਲਿਖਿਆ ਹੈਸ਼ਟੈਗ ਬਕਵਾਸ ਨਹੀਂ ਕਰੀ ਦੀ। ਸੋ ਦੋਸਤੋ ਇਹ ਤਾਂ ਸੀ ਉਹ ਪੋਸਟ ਜੋ ਪ੍ਰੇਮ ਢਿੱਲੋਂ ਨੇ ਸ਼ੇਅਰ ਕੀਤੀ, ਪਰ ਉੱਥੇ ਹੀ ਇਸ ਪੋਸਟ ਦੇ ਥੱਲੇ ਨਾਲ ਦੀ ਨਾਲ ਸਿੱਧੂ ਮੂਸੇਵਾਲੇ ਨੇ ਰਿਪਲਾਈ ਕਰਦੇ ਹੋਏ ਇੱਥੇ ਪ੍ਰੇਮ ਢਿੱਲੋਂ ਨੂੰ ਇੱਕ ਕਮੈਂਟ ਕੀਤਾ। ਸਿੱਧੂ ਮੂਸੇਵਾਲੇ ਨੇ ਕਮੈਂਟ ਕੀਤਾ ਸ਼ਾਹ ਜੀ ਕਿਆ ਬਾਤ, ਅਤੇ ਨਾਲ ਹੀ ਦਾ ਕਿੱਡ ਨੇ ਵੀ ਇੱਕ ਕਮੈਂਟ ਕੀਤਾ ਜੋ ਕਿ ਲੋਕਾਂ ਵੱਲੋਂ ਕਾਫੀ ਜ਼ਿਆਦਾ ਰਿਪਲਾਈ ਵੀ ਕੀਤੇ ਗਏ ਅਤੇ ਕਾਫੀ ਜ਼ਿਆਦਾ ਲਾਈਕ ਵੀ ਕੀਤਾ ਗਿਆ। ਇਸ ਕਮੈਂਟ ਦੇ ਵਿੱਚ ਦਾ ਕਿੱਡ ਨੇ ਲਿਖਿਆ ਸਬਕਾ ਬਦਲਾ ਲੇਗਾ ਰੇ ਤੇਰਾ ਪ੍ਰੇਮ। ਸੋ ਦੋਸਤੋ ਤੁਹਾਨੂੰ ਕੀ ਲੱਗਦਾ ਪ੍ਰੇਮ ਢਿੱਲੋਂ ਨੇ ਕਿਸੇ ਪ੍ਰੋਡਿਊਸਰ ਨੂੰ ਇਹ ਰਿਪਲਾਈ ਕੀਤਾ, ਜੇਕਰ ਕਿਸੇ ਪ੍ਰੋਡਿਊਸਰ ਨੂੰ ਕੀਤਾ ਤਾਂ ਕਿਸ ਨੂੰ, ਅਤੇ ਜੇਕਰ ਕਿਸੇ ਹੋਰ ਨੂੰ ਕੀਤਾ ਤਾਂ ਤੁਹਾਨੂੰ ਕੀ ਲੱਗਦਾ ਇਸ ਸਾਰੇ ਮਸਲੇ ਬਾਰੇ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਅਤੇ ਜਿਵੇਂ ਹੀ ਇਸ ਸਾਰੇ ਮਸਲੇ ਬਾਰੇ ਕੋਈ ਅਪਡੇਟ ਕੋਈ ਸੁਰਾਗ ਨਿਕਲ ਕੇ ਸਾਹਮਣੇ ਆਉਂਦਾ ਉਸੇ ਸਮੇਂ ਤੁਹਾਡੇ ਲਈ ਅਨਲਿਮਿਟਡ ਗਿਆਨ 'ਤੇ ਲੈ ਕੇ ਹਾਜ਼ਰ ਹੋਵਾਂਗੇ। ਇਸ ਲਈ ਬਣੇ ਰਹੋ ਅਨਲਿਮਿਟਡ ਗਿਆਨ ਦੇ ਨਾਲ, ਅਤੇ ਪੰਜਾਬੀ ਮਿਊਜ਼ਿਕ ਇੰਡਸਟਰੀ ਦੀ ਹਰ ਖਬਰ ਸਭ ਤੋਂ ਪਹਿਲਾਂ ਦੇਖਣ ਦੇ ਲਈ ਹੁਣੇ ਤੁਹਾਡੇ ਹੀ ਆਪਣੇ ਚੈਨਲ ਅਨਲਿਮਿਟਡ ਗਿਆਨ ਨੂੰ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਬੈਲ ਜ਼ਰੂਰ ਆਨ ਕਰ ਲਓ। ਅਤੇ ਦੋਸਤੋ ਇਸ ਵੀਡੀਓ ਦੇ ਲਈ ਅਸੀਂ ਇੱਥੇ ਥੈਂਕਸ ਕਰਨਾ ਚਾਹਾਂਗੇ ਹੈਰੀ ਦਾ, ਜਿਨ੍ਹਾਂ ਨੇ ਕੁਝ ਅਪਡੇਟ ਸਾਡੇ ਨਾਲ ਸ਼ੇਅਰ ਕਰਕੇ ਵੀਡੀਓ ਬਣਾਉਣ ਦੇ ਵਿੱਚ ਮਦਦ ਕੀਤੀ। ਤੁਸੀਂ ਇਸ ਆਈਡੀ ਨੂੰ ਵੀ ਜ਼ਰੂਰ ਫੋਲੋ ਕਰ ਲੈਣਾ। ਅਤੇ ਹੁਣ ਸਾਨੂੰ ਦਿਓ ਇਜਾਜ਼ਤ, ਮਿਲਾਂਗੇ ਜਲਦ ਕਿਸੇ ਹੋਰ ਤਾਜ਼ਾ ਖਬਰ ਦੇ ਨਾਲ। ਉਨੇ ਸਮੇਂ ਤੱਕ ਲਈ ਤੁਸੀਂ ਬਣੇ ਰਹੋ ਅਨਲਿਮਿਟਡ ਗਿਆਨ ਦੇ ਨਾਲ। ਥੈਂਕ ਯੂ, ਧੰਨਵਾਦ, ਟੇਕ ਕੇਅਰ।